اللهم كل وليك اللهم جد بالحسن عليه السلام صلواتك عليه وعلى بيه في أعظم الساعة وفي كل ساعة من ساعة الليل والنهار مريم وحافظ وقائد وناصر ودليل وعين حتى تسكنه وارزقته وتمتعه فيها طويلا يا رب محمد وآل محمد اجل فرج آل محمد السلام على الحسين وعلى علي بن الحسين وعلى اولاد الحسين وعلى اصحاب الحسين وعلى شهداء الحسين وعلى شركة اللهم اجل وليك الفرج الہی عظیم عبادت قبول فرما جس نو خالق مالک زبان دیتی ہے امین ضرور رکھے اللہ ذکر پاک قبول فرما اللہ وانی آمد عزت مال رزق مزید اضافہ فرما اللہ جتنے تیرے شبیر دی فرش شفاعت تے عزدار شریک صف ماتم ہن تمام مزداروں اس سال کربلا و شام دا زوال اللہ پارا چنار دے شہداء دے درجات بلند فرما جتے جتے دنیا تے بے جرم مسلمان شہید ہو رہے ہیں انہاں تے رحم نازل فرما سب تو بڑی دعا دے رہے ہیں کوشش کرو جڑے دستے دعا پہ لئی بیٹھے ہو اے حج سر تو بلند لے کے ہو اللہ اس ذکر دے اصلی وارث وارث خون حسین شنشاہ معظم بقیت اللہ العظم پاک بی بی دا وے مثلو وے مثال بچڑا اللہ صاحب الامر دا جلدی ظہور فرمائے اسے گنگارنوں فرزند سیدا دی پاک نالین تے وہ سلمن دی توفیق عطا فرمائے تمام دعاؤں دی قبولیت واسطے بلند آواز نال سلوات مہربانی اگر تکلیف نہ سمجھو تو اکھا مل کر کے استقبال روح معصوم دی خاطر بھی درود پڑھو نعرہ تکبیر نعرہ رسالت نعرہ حیدری جس عزادار دے حد دوارے سلیے ہاتھ اچھے بولو حیدری حسینیت یزیدیت محمد و اہل بیت محمد دشمن تے لعنت درود پڑھو چودہ دی عزت وچ بلند آواز نال اللہ اجازت ہے جی ڈیوٹی دا آغاز کرو تھوڑا بھی حکم ہے پچھلے سرداراں دا بھی حکم ہے کوئی 10-20 منٹ دی نہ کرو میرے بعد مالکاں دے بڑے استانے مدا خان جناب بھائی ملک شعیب مہدی صاحب جناب امیر عباس سپرا صاحب بڑے کمال مدا خان میں تو ایک چھوٹا جی سائیں دا نام لیوا گداگر جناب دے سامنے حاضر خدمت جڑیاں جڑیاں نوکریاں دے حکم پنج ربیع الاول پنج سفر کوشش کر سائیں ڈیوٹیاں بھائی شہباز شاہ جی حسین میں تھوڑی جی 3 بجے دی مین حکم دتا نے تے میں حاضر خدمت ہو گیا میں 10-20 منٹ دی نوکری وصول کر لو اے 2-17 پڑھ کے میں ویکھنے کہ پنجی محرم کھانواڑا بھواڑا پورا علاقہ کس معیار تے سننا چاہندے تے کس معیار تے میں سجدہ ذکر ادا کرنا اللہ جل اللہ جل جلدی چاچا جلدی اللہ جل اللہ جل اے علی یا علی چاچا چلو جاگ پیے تو میرے علی خود میں 2-17 پڑھا نماز عشق دی پہلی رکعت آغاز کرنا چاہنا سجاد ہیں راوی سے روایت سے بھی پہلے اب تو کیوں نہیں کھولے کھولے نہ چھوڑی سب سجاد ہیں راوی سے اچھا بھائی صہیب مہدی جی ملک صاحب جس حد چاہ کے نلین عباس تے سان کرنا بے شک نہ چاہو لوڑ ہی کوئی نہیں جس حد چاہ کے سید سجاد دا سلام کرنا ہے وہ ضرور چاہو سجاد ہیں راوی سے روایت سے بھی پہلے زینت ہیں عبادت کی عبادت سے بھی پہلے جو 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 میں بھی سنوں میں توجہ ہے
ਭਈ ਵੇਖੋ ਅਲੀ ਅਕਬਰ ਅਲੈ ਸਲਾਮ ਮੈਦਾਨ ਕਰਬਲਾ 'ਚ ਗਏ ਤਾਂ ਹਥਿਆਰ ਲੈ ਕੇ ਗਏ, ਹੱਥ ਖੁੱਲ੍ਹੇ ਹਨ। ਅਮੀਰ ਕਾਸਿਮ ਗਏ, ਹਥਿਆਰ ਲੈ ਕੇ ਗਏ, ਹੱਥ ਆਜ਼ਾਦ ਹਨ। ਸਖੀ ਅਲਮਾਲਮ ਮੈਦਾਨ ਕੀ ਹੈ, ਹਥਿਆਰ ਕੋਈ ਨਾ, ਲੇਕਿਨ ਉਸ ਟਾਈਮ ਹੱਥ ਆਜ਼ਾਦ ਹਨ। ਕਮ ਅਜ਼ ਕਮ ਉਹ ਸ਼ੀਆ ਸਡਾਵਣ ਦਾ ਹੱਕ ਨਹੀਂ ਰੱਖਦਾ ਜਿਹੜਾ ਪੰਜੀ ਮੁਹਰਮ ਗਵਾਉਣ ਵਾਲਿਓ ਇਸ ਲਫ਼ਜ਼ ਸੁਣ ਕੇ ਵੀ ਹੱਥ ਨਾ ਚਾ ਸਕੇ। ਭਾਈ ਜਾਨ, ਜਿਹੜਾ ਬਦਰ ਹੱਥਾਂ ਨਾਲ ਜ਼ੰਜੀਰਾਂ ਨਾਲ ਯਜ਼ੀਦ ਦਰਬਾਰ ਵਿੱਚ ਜੰਗ ਜਿੱਤ ਲਵੇ, ਉਸ ਨੂੰ ਸ਼ੀਆ ਦੇ ਸਜ਼ਾ। ਜਿਹੜੇ ਅਜੇ ਤੱਕ ਹੈਰਾਨ, ਔਰ ਯਾਦ ਰੱਖ ਲਓ ਜਦਾਰੋ, ਬਿਸਤਰ ਜੋ ਮਖਮਲੀ ਥਾ ਉਸੇ ਖਾਰ ਕਰ ਦਿਆ, ਕੰਡਿਆਂ ਵਾਲਾ ਬਣਾ ਛੋੜਿਆ, ਖਾਰ ਕਰ ਦਿਆ। ਤਵੱਜੋ ਹੈ, ਥੱਕੇ ਬੈਠੇ ਹੋ ਤੇ ਗਰਮੀ ਡੇਰੇ। ਬਿਸਤਰ ਜੋ ਮਖਮਲੀ ਥਾ ਉਸੇ ਖਾਰ ਕਰ ਦਿਆ, ਸੋਨਾ ਫਿਰਾਉਣ ਸ਼ਾਮ ਕਾ ਦੁਸ਼ਵਾਰ ਕਰ ਦਿਆ। ਨਹੀਂ ਨਹੀਂ, ਤੁਸਾਂ ਕੁਝ ਬੰਦੇ ਅਜੇ ਹੱਲੇ ਹੀ ਨਹੀਂ, ਜਿਹੜੇ ਬਰਾਂਡੇ ਤੋਂ ਬਾਹਰ ਸਰਦਾਰ ਬੈਠੇ ਹੋ। ਸੋਨਾ ਫਿਰਾਉਣੇ ਸ਼ਾਮ ਕਾ ਦੁਸ਼ਵਾਰ ਕਰ ਦਿਆ, ਜ਼ਾਲਿਮ ਕੀ ਨੀਂਦ ਬਾਂਧ ਲਈ ਜ਼ੰਜੀਰੇ ਪਾ ਕੇ ਸਾਥ, ਸਜਾਦ ਨੇ ਯਜ਼ੀਦ ਕੋ ਬਿਮਾਰ ਕਰ ਦਿਆ। ਜਿਹੜਾ ਖਾਂਦਾ ਸਜਾਦ ਦੇ ਨਾਰੇ ਦੇ ਹੱਥ ਉੱਚੇ ਬੋਲੋ, ਅਲੀ ਹੱਕ, ਅਲੀ ਅਲੀ ਹੈਦਰੀ। ਮੈਂ ਇੰਤਜ਼ਾਰ ਹੀ ਨਹੀਂ ਕਰਾਂ ਭਾਈ ਜਾਨ, ਜਿਹੜਾ ਵਾਅਦਾ ਕੀਤਾ ਉਸ ਤੋਂ ਪਹਿਲੇ ਮੈਂਬਰ ਛੋ, ਮੈਂ ਪਖਿਆਲੇ ਜਾ ਕੇ 5 ਵਜੇ ਮੈਂਬਰ ਲੈਣਾ, ਮੈਂ ਬਹੁਤ ਜਲਦੀ। ਅੱਛਾ ਅੱਛਾ, ਇਹ ਜਦੋਂ ਕਾਰਵਾਨ ਏ ਤੌਹੀਦ, ਵਾਰਿਸਾਂ ਏ ਤਤਹੀਰ ਦਾ ਕਾਫਿਲਾ, ਕਾਫਿਲਾ ਏ ਸਾਦਾਤ, ਕਾਰਵਾਨ ਏ ਅਹਿਲ ਬੈਤ, ਫਿਰ ਉਹਨੇ ਸ਼ਾਮ ਦੇ ਦਰਬਾਰ 'ਚ ਪਹੁੰਚੇ, ਉੱਚੇ ਜੇ ਤਖ਼ਤ 'ਤੇ ਲਾਈਨ ਬੈਠੇ। ਤੁਸਾਂ ਹੀ ਚੁੱਪ ਅਤੇ ਮੈਂ ਹੀ ਚੁੱਪ, ਖਲੇ ਆਏ ਮੁੜ ਖੈਰ ਏ ਅਗਲੀ ਰਾਮ ਦੀਆਂ ਅੰਤਰ। ਮੈਂ ਇੰਝ ਆਖਾਂ, ਉੱਥੇ ਲਾਨਤ ਵਾਲਾ ਬੈਠਾ, ਇੱਥੇ ਸਲਵਾਰ ਵਾਲੇ ਖੜੋ। ਲਾਨਤ ਵਾਲਾ ਤੇ ਸਜਾਦ, ਤੂੰ ਮੇਰਾ ਕੈਦੀ ਹੈ, ਸਜਾਦ ਤੂੰ ਮੇਰਾ ਕੈਦੀ ਹੈ। ਉਸ ਟਾਈਮ ਜਲਾਲ ਆਇਆ ਅਲੀ ਦੇ, ਲਾਲ ਅਲੀ ਅਬਨ ਅਲ ਹੁਸੈਨ, ਰਿਸ਼ੈਨ ਕੀ ਫਰਮਾਇਆ, ਤੂੰ ਮੈਨੂੰ ਸਮਝ ਕੇ ਲਈ ਆ, ਮੈਂ ਤੈਨੂੰ ਆਪਣਾ ਤਾਰੁਫ ਕਰਾਵਾਂ, ਦੱਸਾਂ ਮੈਂ ਕਿਹਾ ਅਤੇ ਤੂੰ ਕੌਣ ਹੈ। ਜਿਹੜਾ ਫਿਰ ਉਹਨੇ ਸ਼ਾਮ ਦੇ ਦਰਬਾਰ 'ਚ ਅਲੀ ਅਬਨ ਅਲ ਹੁਸੈਨ ਤਾਰੁਫ ਕਰਾਇਆ, ਜਨਾਬ ਨੂੰ ਕਸੀਦਾ ਨਾ ਸੁਣਾ, ਸਲਵਾਤ ਤੋਂ ਤਿਲਾਵਤ ਕਰੋ ਬੁਲੰਦਾ। ਜਹਾਂ ਮੇਂ ਯਗਾਨਾ ਹੈ ਮੇਰਾ ਘਰਾਨਾ, ਹਮੇ ਰੱਬ ਕੀ ਹਾਸੇ ਜ਼ਿੰਦਗੀ ਅੰਦਰ
ਨਹੀਂ ਆ ਰਹੀ ਆ ਰਹੀ ਜਿਹੜਾ ਬੰਦਾ ਆਲੇ ਮੁਹੰਮਦ ਨੂੰ ਐਨ ਉਡਾ ਲਈ ਸਾਨੂੰ ਉਡਾਵਾ ਜੁੜਾ ਸਮਝਦੇ ਸੱਚਾ ਵਿਵੇਕ ਮੇਰੇ ਪਾਸ ਇਮਾਮ ਪੇ ਦਿਨ ਰਹੇਗੀ ਕਯਾ ਤਲਕ ਤੁਝ ਮਿਲਾ ਮੈਂ ਬਿਸਮਿਲ੍ਲਾ ਕਰਾਂ ਬਾਈ ਜਾਨ ਵਸਦੇ ਰਹੋ ਸਲਾਮਤ ਰਹੋ ਆਬਾਦ ਰਹੋ ਅਲੀ ਇਬਨ ਅਲ ਹੁਸੈਨ ਬਾਈ ਜੇ ਆਲੇ ਮੁਹੰਮਦ ਅੱਲਾ ਨਹੀਂ ਅੱਛਾ ਜੀ ਮੈਂ ਬਿਸਮਿਲ੍ਲਾ ਕਰਾਂ ਜੀ ਜ਼ਿੰਦਗੀਆਂ ਦਰਾਜ ਹੋਣ ਬੋਲਾ ਜੀ ਵਸਦੇ ਰਹੋ ਸਲਾਮਤ ਰਹੋ ਭਾਈ ਇਹ ਅੱਲਾ ਨਹੀਂ ਅੱਲਾ ਹੋਏ ਜਿਸ ਨੂੰ ਸਜਦਾ ਕਰੇਂਦੇ ਨੇ ਲੇਕਿਨ ਐਨ ਉੱਲਾ ਵੀ ਹਨ ਵਜ ਉੱਲਾ ਵੀ ਹਨ ਲਿਸਾਨ ਉੱਲਾ ਵੀ ਹਨ ਤੇ ਯਦ ਉੱਲਾ ਵੀ ਇਮਾਮ ਦੇ ਪਦੇ ਵੇ ਕਿਆ ਦੇ ਇਸੀ ਸੇਵਕ ਦੇ ਕਜ਼ਾ ਦੇਖਤਾ ਹੈ ਮੇਰੀ ਆਖ ਸੇ ਜਿਹੜੇ ਅਜੇ ਤਾਈਂ ਹੱਲੇ ਹੀ ਨਹੀਂ ਆ ਲਈ ਏਡੇ ਢਿੱਲੇ ਨਾਰੇ ਮੈਨੂੰ ਨਹੀਂ ਚਾਹੀਦੇ ਤਾਂ ਜੋ ਮੇਰੇ ਖਿਆਲ ਰੱਖੋ ਇਹ ਆਲੀ ਇੱਕ ਦੂਜੇ ਦੇ ਹੱਥ ਹੱਥ ਪਾਓ ਜਾਂ ਦਮਲ ਪਕੜੋ ਬਈ ਸੈਦ ਸਜਾਦ ਦੇ ਖੁਤਬੇ ਤੋਂ ਹੱਥ ਨਿਚਾਣਾ ਤਵਜੋ ਮੇਰੇ ਵਿੱਚ ਨਾਰਾ ਕਾਇਮ ਤੇ ਕਾਇਮ ਤੇ ਕਾਇਮ ਤੇ ਦੇਵ ਜੋ ਮੇਰੇ ਵਾਲੇ ਪਾਸੇ ਇੱਜ਼ਤਦਾਰ ਅਸਦਾਰੋ ਛਿਲਕਾ ਜੰਗ ਨਾ ਮਰੰਗ ਇੱਜ਼ਤਦਾਰ ਅਸਦਾਰੋ ਇਹ ਸਕੇ ਸਜਾਦ ਤੂੰ ਮੇਰਾ ਕੈਦੀ ਤੂੰ ਮੇਰਾ ਕੈਦੀ ਤੂੰ ਕਿਆ ਕਰ ਸਕਣਾ ਜਲਾਲ ਆਏ ਸੈਦ ਸਜਾਦ ਦੇ ਚਿਹਰੇ ਤੇ ਇਹਦੇ ਪਾਸੇ ਵੇਖਿਆ ਤੈਨੂੰ ਖਬਰਦਾਰ ਤੈਨੂੰ ਪਤਾ ਹੀ ਨਹੀਂ ਤੇਰੇ ਸਾਹਮਣੇ ਆਇਆ ਕਿਉਂ ਖਲੈ ਜਲਾਲ ਵੀ ਕਾ ਕਿਆ ਦੇ ਵਿਲਾਇਤ ਕਾ ਕੇ ਮੈਂ ਇਸ ਸਜਾਦ ਨੂੰ ਬਾਜ਼ਾਰ ਮੁਕਾ ਗਏ ਹੈ ਜ਼ਿਆਦਾ ਤਾਂ ਨਹੀਂ ਪੜਿਆ ਛੇ ਸੱਤ ਰਾਤਾਂ ਦੇ ਜਗਰਾਤੇ ਬਾਜ਼ਾਰ ਮੁਕਾ ਕੇ ਸ਼ਹਾਦਤ ਆਖਰੀ ਮਦਾ ਪੜ ਸੀ ਲੇਕਿਨ ਆਖਰੀ ਸ਼ਹਾਦਤ ਆਖਰੀ ਮਦਾ ਪੜ ਸੀ ਹੈਰਾਨ ਹੋ ਗਏ ਹੋ ਇਹਦੀ ਇੱਕ ਸ਼ਹਾਦਤ ਕੋਈ ਨਹੀਂ ਪਹਿਲੀ ਸ਼ਹਾਦਤ ਉਦਾਂ ਹੋਈ ਆਈ ਜਦੋਂ ਬੀਬੀ ਜ਼ੈਨਬ ਦਾ ਕਦਮ ਬਾਜ਼ਾਰ ਚ ਆਏ ਕਰ ਲੈਣਾ ਹਾਏ ਤੇ ਖੁਦ ਅਕਸਰ ਇਸ਼ਤਿਹਾਰਾਂ 'ਤੇ ਬਈਜਾਨ ਲਿਖੇ ਹੋਏ ਹੁੰਦਾ ਹੈ ਕੋਈ ਲਿਖਦਾ ਹੈ ਸਜਾਦ ਕੋਈ ਲਿਖਦਾ ਹੈ ਬਿਮਾਰ ਕਰਬਲਾ ਕਪੂਰ ਸਾਹਿਬ ਕੋਈ ਅਲੀ ਨਵਾਜ਼ ਜੀ ਕੋਈ ਲਿਖਦਾ ਹੈ ਕੱਲ੍ਹ ਮੈਂ ਜਾਮਰੇ ਚਕਵਾਲ ਪੜ੍ਹਿਆ ਉੱਥੇ ਇੱਕ ਬੈਨਰ ਲਿਖਿਆ ਖਲਾਈ ਮਰੀਜ਼ ਏ ਸ਼ਾਮ ਕਾ ਮਾਤਮ ਦੱਸਾਂ ਮਰੀਜ਼ ਕਿਹੜੀ ਸ਼ਹਿਦ ਆਈ ਕਿਹੜਾ ਸਜਾਦ ਦਾ ਨੌਕਰ ਬੈਠੇ ਸਜਾਦ ਬਿਮਾਰ ਹੈ ਗੈਰਾ ਦਾ ਜਿਹਦੀ ਮਰਜ਼ ਦਾ ਨਾਂ ਬਾਜ਼ਾਰ ਹੈ ਫੱਕ ਜਿਗਰ ਗਿਆ ਜਦਾ ਬਾਂਦੇ ਡਿੱਠੇ ਬਾਜ਼ਾਰ ਚ ਪਰਦਾ ਦਾ ਭਲਾ ਕੋਸ਼ਿਸ਼ ਕਰੀ ਮੈਂ ਇੱਕੋ ਮਿੰਟ ਕਰੀ ਨੌਕਰ ਮੈਂ ਆਪਣਾ ਕੀਦਾ ਦੱਸਾਂ ਮੈਂ 19 ਸਾਲ ਹੋ ਗਏ ਮੈਂ ਜ਼ੰਜੀਰ ਸਨ ਮਾਤਮੀ ਹਾਂ ਮੈਨੂੰ ਇਤਨਾ ਜ਼ਾਕਰੀ ਤੇ ਮਾਣ ਨਹੀਂ ਜਿਤਨਾ ਮਾਤਮੀ ਹੋਣ ਤੇ ਮਾਣ ਤੇ ਇੱਕ ਗੱਲ ਯਾਦ ਰੱਖੇ ਇੱਜ਼ਤਦਾਰੋ ਨੌਕਰ ਹਾਂ ਮਾਤਮੀ ਪਹਿਲੇ ਹਾਂ ਜ਼ਾਕਰ ਬਾਅਦ 'ਚ ਇੱਜ਼ਤਦਾਰੋ ਮੈਨੂੰ ਪਤਾ ਹੀ ਨਹੀਂ ਮੇਰਾ ਇਹ ਅਕੀਦਾ ਤੁਹਾਡਾ ਹੈ ਜਾਂ ਨਹੀਂ ਮੈਂ ਨਹੀਂ ਜਾਣਦਾ ਮੈਂ ਆਪਣੀ ਗੱਲ ਕਰਾਂ ਮੇਰਾ ਅਕੀਦਾ ਉਹ ਹੱਥ ਕੱਟੀ ਨਾ ਜਾਵੇ ਜਿਹੜਾ ਬਣਿਆ ਹੀ ਅੱਬਾਸ ਦੇ ਕੱਟੀਆਂ ਬਾਜ਼ੂਆਂ ਦਾ ਸਦਕਾ ਹੋ ਰਾਤ ਰੋਣ ਵਾਲੇ ਦਾ ਮਾਤਮ ਰੱਖਾ ਸੀ ਯਜ਼ੀਦ ਦੇ ਦਰਬਾਰ ਪਹੁੰਚਿਆ ਸਜਾਦ ਯਜ਼ੀਦ ਆਦੇ ਮੈਂ ਤਾਂ ਤੁਹਾਨੂੰ ਆਖਿਆ ਹੁਸੈਨ ਦੀ ਨਸਲ ਮੁਕਾਮ ਇਹ ਜ਼ਿੰਦਾ ਪੁੱਤਰ ਹੁਸੈਨ ਦਾ ਆ ਗਈ ਹੈ
ਇਹ ਕਮੀਨ ਨਾ ਦੇ, ਇਹ ਤਲਵਾਰ ਲੈ, ਸਜਾ ਦਿਗਰ ਦਿਨ ਲਹਾ। ਤੂੰ ਸ਼ਾਮ ਤਾਈਂ ਇਹੋ ਲਫ਼ਜ਼ ਸੁਣ ਕੇ ਰੋਂਦਾ ਰਹੋ ਨਾ, ਮੈਂ ਬਿਸਮਿਲਾ ਕਰਾਂ ਜੀ, ਅਤੇ ਤੇਰੇ ਰੋਵਣ ਥੋੜ੍ਹਾ ਹੈ, ਲਫ਼ਜ਼ ਵੱਡਾ ਹੈ। ਕਮ ਅਜ਼ ਕਮ ਜਿਹੜੇ ਸੈਦ ਬੈਠੇ ਹੋ, ਘਰ ਵਾਲਾ ਨਾ ਰੋਵੇ ਤਾਂ ਬਾਹਰ ਵਾਲਾ ਨਹੀਂ ਰੋਂਦਾ। ਬੇਜਾਨ ਜਿਤਨੇ ਮਾਤਮੇ ਬੈਠੇ ਹੋ, ਯਜ਼ੀਦ ਤਲਵਾਰ ਦਿੱਤੀ, ਸ਼ਿਮਰ ਦੌੜ ਕੇ ਅੱਗੋਂ ਆਇਆ, ਮਾਤਮ ਕਰਨਾ ਹੀ ਤਾਂ ਵੇਖੀ ਮੇਰੇ ਵੱਲ, ਸ਼ਿਮਰ ਹੱਥ ਬਣ ਕੇ ਯਜ਼ੀਦ ਰੋਂਦਾ, ਯਜ਼ੀਦ ਤਲਵਾਰ ਨਾ ਦੇ, ਅਜੇ ਕਿਆ ਕਰੇ, ਇਹਨੂੰ ਮਾਰੋ, ਅਜੇ ਇਹਨੂੰ ਨਾ ਮਾਰੋ, ਆਪੇ ਮਾਰੋ ਐਸੀ, ਅਜੇ ਲੋ ਕਿਵੇਂ, ਅਜੇ ਇਹ ਗੈਰਤ ਦਾ ਵੀ ਮਾਰੇ, ਇਹਨੂੰ ਕਦਮ ਕਦਮ ਤੇ ਮਾਰਨਾ ਹੈ, ਇਹਦੀ ਮਾਂ ਘੇਨਾਓ ਬਾਜ਼ਾਰੇ। ਭਲਾ ਸਾਰੇ ਦੁੱਖ ਜਾਈ ਤਾਂ ਸਜਾ ਤਮਾ ਤਮ ਨਾ ਕਰ, ਤੋੜ ਤਾਈ ਸਾਰੇ ਮਾਤਾ ਮਾਰੇ, ਇਹਨੂੰ ਕਦਮ ਕਦਮ ਤੇ ਮਾਰਨਾ ਹੈ, ਇਹਦੀ ਮਾਂ ਮੰਗਵਾ ਬਾਜ਼ਾਰ। ਭਲਾ ਭਲਾ ਨੌਕਰਾ ਨੌਕਰਾ ਨੌਕਰ ਯਾ ਸੈਯਦਾ ਨੌਕਰਾ, ਨਾ ਕਰਦਾ ਸਾਰੀਆਂ ਗੱਲਾਂ ਬਾਜ਼ਾਰ ਦਰਬਾਰ ਦੀਆਂ, ਉੱਥੇ ਸ਼ਰਾਬ ਬੈਠਾ ਪੀਂਦਾ, ਜਿੱਥੋਂ ਗੱਲ ਫਜ਼ਾਇਲ ਸ਼ੁਰੂ ਕੀਤੀ, ਇੱਥੇ ਉਹ ਖੜੀਏ ਜਿਹਦੀ ਦਹਿਲੀਜ਼ ਦੇ ਪਹਿਰੇਦਾਰ ਦਾ ਨਾਂ ਅੱਬਾਸ। ਭਾਈਜਾਨ ਇਸ ਤੋਂ ਜਲਦੀ ਮੇਰੀ ਜ਼ਾਕਰੀ 'ਚ ਹੋ ਹੀ ਨਹੀਂ ਸਕਦੀ, ਇਸ ਕਮੀਨੇ ਦੀ ਝੋਲੀ 'ਚ ਬੈਠੀ ਅਤੇ 4 ਸਾਲ ਦੀ ਧੀ, ਇਹ ਕਦੀ ਧੀ ਦਾ ਸਰ ਚੁੰਮਦਾ, ਕਦੇ ਰੁਖਸਾਰ ਹੱਥ ਆਜ਼ਾਦ ਕਰੇ ਸੁਣੇ ਮਾਤਾ, 4 ਸਾਲ ਦੀ ਜ਼ਖਮੀ ਬਤੂਲ, ਡਿੱਠਾ ਹੈ ਪਿਓ ਅਤੇ ਧੀ ਦਾ ਪਿਆਰ, ਅਸਰ ਆਖਿਰ ਧੀ ਆਈ ਬਰਦਾਸ਼ਤ ਨਾ ਕਰ ਸਕੀ। ਭਾਈ ਸੁਹੇਬ ਜੀ, ਪੁੱਤਰ ਜਾਇਦਾਦ ਬਣਿਆ, ਧੀ ਮੰਜੀ ਸੁਣਦੀ ਹੈ, ਗੁਹਾਣਿਆਂ ਨੂੰ ਪਿਓ ਹੱਕੋਲੂ ਪੁੱਤਰ ਹਰ ਸ਼ੈ ਮੰਗਦਾ, ਧੀ ਮੰਗਦੀ ਕਾਸ਼ ਜੇ, ਹਾਏ ਕਰੋ ਪੂਰੀ ਜ਼ਿੰਦਗੀ ਹੈ ਜੀ, ਧੀ ਈਦ ਮੰਗਦੀ ਹੈ ਜਾਂ ਮੋਹਾਂ ਪੇ ਕਰ ਕਫਨ ਮੰਗਦੀ। ਇੱਜ਼ਤ ਧਾਰੋ, ਅਤੇ ਜਿਸ ਧੀ ਦਾ ਹੁਸੈਨ ਦੀਆ ਬਾਬਾ ਹੋਵੇ, ਪਿਓ ਦੀ ਸਾਂਗ ਤਲਿਆ ਕੇ ਦੀ, ਬਾਬਾ ਅੱਖ ਖੋਲ ਵੇਖ ਤੇਰਾ ਕਾਤਿਲ ਆਪਣੇ ਧੀਨ ਕਿਹੜਾ ਸੋਹਣਾ ਪਿਆਰ ਬੈਠਾ, ਬਾਬਾ ਮੈਂ ਮਿੱਟੀਆਂ ਤੇ ਰੁਲ ਗਈ। ਉਹ ਇੱਜ਼ਤਦਾਰ ਮੇਰੀਆਂ ਮਾਵਾਂ ਭੈਣਾਂ, ਜਿਹੜਾ ਤੁਹਾਡੇ ਵੱਲ ਗਲਤ ਨਿਗਾਹ ਵੇਖਿਓ, ਸ਼ਿਮਰ ਤੂੰ ਘੱਟ ਨਹੀਂ, ਤੁਸਾਂ ਪਰਚਾ ਛੁੜੇ ਆਲੀਆ ਦੀ ਮੁਕਾਣੇ, ਮਰਜ਼ੀ ਕਰੇ ਤੁਸਾਂ ਜ਼ਰੂਰ ਪਰਚਾ ਛੁੜੇ। ਇੱਜ਼ਤਦਾਰ ਇੱਜ਼ਤਦਾਰੋ, ਮੁਕਾਣੀਓ ਮਿੰਬਰ ਗਵਾਏ, ਰਮਲਾ ਦੀ ਨਿਗਾਹ ਪਿਆ ਦੀ, ਬਾਬਾ ਉਹ ਜਿਹੜੀ ਛੋਟੀ ਕਹਿ ਦੇਣ, ਜਿਹੜੀ ਕਾਫੀ ਦੇਰ ਤੋਂ ਇੱਕ ਪੈਰ ਚਾਹੀਦੀ ਹੈ, ਇੱਕ ਰੱਖਦੀ ਆ, ਕੌਣ ਹੈ? ਅਜੇ ਤੂੰ ਬਾਦਸ਼ਾਹ ਦੀ ਧੀ ਹੈ, ਤੂੰ ਆਪ ਪੁੱਛ ਸਕਦੀ ਹੈ, ਮਾਫ ਕਰਿਆ। ਰਮਲਾ ਤਖ਼ਤ ਦੀਆਂ ਪੌੜੀਆਂ ਤੋਂ ਲੱਥੀ, ਉੱਥੇ ਆਈ ਇੱਜ਼ਤਦਾਰੋ, ਜਿੱਥੇ ਕਾਇਨਾਤ ਦੇ ਵਾਰਿਸ ਦੀ ਪੋਤਰੀ ਰੱਸੀਆਂ 'ਚ ਪੈ ਗਈ, ਕੋਲ ਆ ਕੇ ਆਦੀ, ਬੀਬੀ ਬੀਬੀ ਤੂੰ ਕਹਿ ਦਿੱਤੀ, ਮੇਰੀ ਮਾਸੂਮਾਂ ਮਖਦੂਮਾਂ ਮਜ਼ਲੂਮਾਂ, ਬੀਬੀ ਗੱਲ ਦੀ ਰੱਸੀ ਦਾ ਇਸ਼ਾਰਾ ਕੀਤਾ, ਧੀਆਂ ਲਿਓ ਅੱਲਾ ਜਾਣੇ ਰੱਸੀਆਂ ਢਿੱਲੀਆਂ, ਮੈਨੂੰ ਕਿਸੇ ਤਾਰੀਖ 'ਚ ਨਹੀਂ ਮਿਲਿਆ ਰਿਵਾਇਤ 'ਚ ਕਿ ਸ਼ਬੀਰ ਦੀ ਧੀ ਦੀ ਗੱਲ ਦੀ ਰੱਸੀ ਢਿੱਲੀ ਹੋਈ। ਤੜਪੀ ਅਕਬਰ ਦੀ ਛੋਟੀ ਭੈਣ, ਕੋਈ ਜਿਹੜਾ ਗਰੀਬ ਉਹਨੇ ਕਹਿ ਕੋਈ ਸੌਖੇ ਹੱਥ ਨਹੀਂ ਬੰਦਾ, ਸੈਯਦਾਂ ਸੱਤਵੀਂ ਪੁਸ਼ਤ ਭੈਣ ਬਿਰਾ ਦਾ ਛੋਟਾ ਦੀ ਅਮਦਾਂ, 12 ਵਾਰ ਦਾ ਭੈਣ ਬਿਰਾ ਦਾ ਜ਼ਵਾਰ, ਐ ਮੇਰੇ ਬੱਦੇ ਹੱਥ ਵੇਖੋ, ਪਹਿਲੇ ਵਹਿਣ 'ਤੇ ਇਤਨੀ ਬੁਲੰਦ ਹੈ ਕਰੇ, ਇਹ ਪਰਦੇ ਵਾਲੀਆਂ ਮਸਤੂਰਾਂ ਤੁਹਾਡੀ ਹਾਏ ਦੀਆਂ ਗਵਾਹ ਬਣ, ਮੇਰੀ ਸੈਣ ਦੀਆਂ ਰੱਸੀਆਂ ਹਲਾਈਆਂ ਸਾਦੀਆਂ ਕਿਹਦੀ ਦੀਆਂ, ਬੀਬੀ ਤੜਪੀਏ ਸੈਣ ਮਾਸੂਮਾਂ, ਅਕਲ ਮਾਰ ਕੇ ਦੇ ਰਮਲਾ, ਪਹਿਲੇ ਤੂੰ ਡਸਾ ਤੂੰ ਕਿਹਦੀ ਨਹੀਂ ਹੈ, ਰਮਲਾ ਜੀ ਕਹਿ ਦੇਣ ਬੀਬੀ ਮੈਂ ਤਾਂ ਬਾਦਸ਼ਾਹ ਦੀ ਧੀ ਹਾਂ, ਮਾਸੂਮਾ ਜਨ ਮੇਰਾ ਮੈਲਾ ਲਿਬਾਸ ਨਾ ਵੇਖਾਂ, ਮੈਂ ਵੀ ਬਾਦਸ਼ਾਹ ਦੀ ਬੀਬੀ, ਅੱਜ ਜਦੋਂ ਵਸਦੇ ਆਸੇ ਮੇਰੇ ਪਿਓ ਦੇ ਜੋੜੇ ਜੰਨਾ ਦੇ ਜਵਾਨ ਤਾਂ ਨਾ ਦੇ ਕੇ ਆਦੀਏ ਹੋਸੇ, ਲੇਕਿਨ ਤੂੰ ਗਰੀਬ ਪਿਓ ਦੀ ਧੀ ਹੈ, ਮੈਂ ਅਮੀਰ ਪਿਓ ਦੀ ਧੀ ਹਾਂ, ਕਰੀਏ ਮੇਰਾ ਨਵਾਂ ਲਿਬਾਸ ਮੇਰੇ ਨਵੇਂ ਦੋਰੇ, ਮਾਸੂਮਾ ਜੰਜੀਰਾਂ ਦੂਰਾਂ ਤੇ ਮਾਣ ਖੜੀ ਕਰੇ ਨੀ ਹੈ, ਸ਼ਿਮਰ ਯਾਰੀਆਂ ਨੀ ਰਾਤ ਜ਼ੁਲਮ ਦੇ ਨਾਲ, ਮਦਦ ਕਰੇ ਮਾਈ ਖੋਲੀ, ਨੌਕਰ ਬਾਬਾ ਨੌਕਰ ਬਾਬਾ, ਜਿਹੜਾ ਅਜੇ ਤਈ ਮੁਕਾਣ ਸ਼ਾਮਿਲ ਨਹੀਂ ਆਇਆ, ਸਹਿਣ ਇੱਕ ਪੈਰ ਚੈਂਦੇ ਇੱਕ ਰੱਖਦੇ, ਅਜੀ ਇੱਕ ਦਿਨ ਬੀਬੀ ਇੰਜ ਲੱਗਦਾ ਤੂੰ ਸਾ ਥੱਕ ਪਿਓ,
ਦਾਦਾ ਜੀ ਦਾ ਵਹਿਣ ਯਾਦ ਆ ਗਈ ਹੈ ਜਿਸ ਲਈ ਆਖੇ ਥੱਕ ਪਿਓ ਮਸੂਮਾ ਸੈਣਾ ਦੀਏ ਕਮਾਏ ਨਹੀਂ ਥੱਕੇ ਇਸ ਸਫ਼ਰ ਦੇ ਵਿੱਚ ਅਸਾਂ ਥੱਕ ਪਏ ਹਾਂ ਉਹ ਸਾਰੇ ਜਿੱਥੋਂ ਟੁਰਨ ਲੱਗੇ ਉਹ ਰਮਲਾ ਉਹ ਨੌ ਮੀਲ ਤੇਰਾ ਬੀਬੀ ਆਦੀ ਜਿਹੜਾ ਕੋਲ ਖਲੋ ਤਈ ਇਸ ਦੁਰ ਲਾਏ ਤੇ ਦਾਈ ਨੀ ਲੈਣਾ ਰੁਖਸਾਰੇ ਤੇ ਮੈਨੂੰ ਕਸ਼ੇਸ਼ ਰਸੀ ਦੀ ਆਇਓ ਤੰਗ ਕੀਤਾ ਐਵੋ ਤਾਈ ਬੋਲਣਾ ਹੈ ਸੰਗ ਅੰਦਰ ਵੇਖਣ ਲੱਗ ਗਈ ਅੱਜ ਇਹ ਵੀ ਲੜਨ ਦੇ ਕਾਬਿਲ ਇਹ ਵੀ ਲੜਨ ਦੇ ਕਾਬਿਲ ਬਹਾਣੇ ਲਿਆ ਜਦਾਂ ਲੀ ਅਸਗਰ ਦੀ ਸਾਂਗ ਜਿੱਠੀ ਸੁਣਾ ਥੋੜੇ ਜੋ ਬਾਦਸ਼ਾਹ ਦੀ ਧੀ ਆਈ ਝੋਲੀ ਵਧਾ ਕੇ ਆਦੀ ਮੇਰੇ ਅੱਲਾ ਮੇਰੇ ਪਿਓ ਦੀ ਸ਼ਾਹੀ ਮਾਰਗਾ ਇਹਦਾ ਮਾਨ ਮਾਈ ਨਾਈ ਸੜ ਸਕਦਾ ਇਹਦਾ ਬੋਲੀ ਵੀ ਨਾਈ ਵੋ ਕਿਉਂ ਸ਼ਰਮਾ ਕੇ ਬੈਠਾ ਰਹਾ ਮੈਂ ਨੌਕਰ ਬਾਬਾ ਨੌਕਰ ਬਾਬਾ ਜਿਹੜਾ ਮਾਤਮੀ ਹਲਕੇ ਦਾ ਨੌਕਰ ਆ ਸੈਣ ਮਾਫ ਕਰੇ ਸੈਣ ਇੱਜ਼ਤਦਾਰਾਂ ਘਰ ਆਈਏ ਕੇ ਵੇਖੇ ਇਹਦੀ ਮਾਂ ਹਿੰਦਾ ਇੱਕ ਝੂਲਾ ਬੈਠੀ ਬਣਦੀ ਹੈ ਆਦੀ ਅੰਮਾ ਕਿਹਦਾ ਝੂਲੇ ਅੱਜ ਕਹਿ ਨਡਸੇ ਜਗ ਮੇਰੇ ਪੀਰ ਦਾ ਦੁਸ਼ਮਣ ਹੈ ਅੱਲਾ ਹੁਸੈਨ ਨੂੰ ਅਲੀ ਅਸਗਰ ਜਿੱਤੇ ਉਹਦਾ ਝੂਲੇ ਮੈਂ ਮਦੀਨੇ ਵਾਂ ਜੜੇ ਸਾਂ ਆਦੀ ਅੰਮਾ ਤੂੰ ਉਹਦਾ ਝੂਲਾ ਪਈ ਬਣੈਨੀ ਹੈ ਮੈਂ ਉਹਦਾ ਚਿਹਰਾ ਸਾਂਗ ਤੇ ਆਇਓ ਵੇਖਾਈਆਂ ਜਿਵੇਂ ਫੱਲਾ ਕੇ ਉੱਤੇ ਸਾਰਦਾ ਮਾਤਮ ਮਾਤਾ ਬੇਉਦਾ ਸਾਨਾਈ ਕੋਲਾ ਜਿਹੜਾ ਸਾਰੇ ਦੁੱਖਿਓ ਨਾ ਪਰਚਾਵੇ ਆ ਲਿਆ ਨੌਕਰ ਨੌਕਰ ਬਾਬਾ ਨੌਕਰ ਬਾਬਾ ਖਤਮ ਪੜ੍ਹਾਈ ਆਖਰੀ ਡੇਟ ਵੈਣ ਇਹਨਾਂ ਨੂੰ ਕੋਈ ਬੋਲ ਪਵਣ ਲੱਗ ਗੈਣ ਆਦੀ ਪਰਦਾ ਕਰਾਵਾਂ ਮੈਂ ਦਰਬਾਰਾਨੀਆਂ ਸ਼ਬਾਸ਼ ਜੀ ਹੈ ਦਰਦ ਹੈ ਜਿਹੜਾ ਸ਼ੀਆ ਕੌਮ ਨੂੰ ਖਾ ਗਈ ਹੈ ਭਾਈ ਸੁਹੇਬ ਜੀ ਅਮੀਰ ਆਬਾਦ ਜੀ ਅਸਾਂ ਮਰ ਕਿਉਂ ਨਹੀਂ ਵਹਿੰਦੇ ਆ ਜਦਾਂ ਯਜ਼ੀਦ ਨੂੰ ਪਤਾ ਲੱਗੇ ਆ ਕਿ ਮੇਰੀ ਘਰ ਵਾਲੀ ਦਰਬਾਰ ਆਉਣਾ ਚਾਹੁੰਦੀ ਹੈ ਲਈ ਨਾ ਦਿਓ ਨੂੰ ਆਖੋ ਅੱਜ ਨਾ ਆਵੇ ਅੱਜ ਦਰਬਾਰ ਦਾ ਮਾਹੌਲ ਖਰਾਬ ਹੈ ਅੱਜ ਬਦਮਾਸ਼ ਵਧੇ ਨੱਚਦੇ ਹਨ ਲੋਕ ਸ਼ਰਾਬ ਵਧੇ ਪੀਂਦਾ ਹੁਣ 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 ਰੁਣਿਓ ਨੌਕਰ ਬਾਬਾ ਆਦੀ ਅਗਲਾਵਾਂ ਤੇਰੇ ਬੁਰਗਿਆਂ ਨੂੰ ਮੈਨੂੰ ਕੋਈ ਬੋਲ ਪੈ ਪਾਉਂਦੇ ਹਨ ਪੁਆਣੇ ਆ ਲਿਆ ਇੱਕ ਨੀ ਸੁਨਹਿਰੀ ਕੁਰਸੀ ਚਾਹੀਏ ਹੈ ਉੱਥੇ ਆ ਰੱਖੀਏ ਜਿੱਥੇ ਦੋਏ ਪਿਓ ਪੁੱਤ ਰਹੀ ਕੇ ਹੱਥ ਘੜੀਏ ਚੁੱਕੇ ਇਸ ਤੋਂ ਵੱਡਾ ਮਸਾਇਲ ਤਾਂ ਜੂਲਾ ਮੇਰੀ ਜ਼ਾਕਰੀ ਵਿੱਚ ਕੋਈ ਨਹੀਂ ਆ ਪੁਆਣੇ ਹਾਲਿਆ ਹਿੰਦਾ ਕੁਰਸੀ ਤੇ ਸਜਾਦ ਮਿੱਟੀ ਤੇ ਇਹਨਾਂ ਨੇ ਕਹਿ ਦਿਆ ਮੇਰਾ ਸਲਾਮ ਵੀ ਸਯਦ ਮਲਕਾ ਨਾਰਾਜ਼ ਨਾ ਹੋਏ ਇੱਕ ਵਾਰੀ ਸਲਾਮ ਵਲਾ ਇੰਨਾ ਵਲਾ ਹੈ ਸਜਾਦਾ ਦੇ ਵੱਧ ਵਲਾ ਆਦੀ ਕੈਦੀਆਂ ਇੰਜ ਲੱਗਦਾ ਹੈ ਸਲਾਮਾਂ ਨੂੰ ਸਿੰਘਦਾ ਵਧਾ ਹੈ ਸਯਦਾ ਦੇ ਸਲਾਮਾਂ ਦੀ ਲੋੜ ਨਹੀਂ ਤੇਰੇ ਹੱਥ ਦੀ ਮੁੰਦਰੇ ਮਜ਼ਬੂਰ ਕਰੇ ਆਦੀ ਪਸੰਦ ਆਈ ਤੇ ਲਾਡਿਆ ਮੇਰੇ ਸ਼ੌਹਰ ਦੀ ਕੁੱਲ ਸ਼ਹੀ ਇਹਦੀ ਕੀਮਤ ਨਹੀਂ ਬਣਦੀ ਆ ਸਯਦਾ ਦੇ ਕੀਮਤੀ ਲੱਗਦੀ ਏ ਬਣਵਾਈ ਕਿੱਥੋਂ ਆਈ ਆ ਆਦੀ ਕਹਿਦੀ ਆ ਮੈਂ ਉਹਦੀ ਮੁਰੀਦਣੀ ਆ ਜਦੀ ਮਾਂ ਦਾ ਜਨਾਜ਼ਾ ਧੀਰਾ ਤੇ ਉੱਠਿਆ ਮੈਨੂੰ ਹੁਸੈਨ ਆਖਿਆ ਹਿੰਦਾ ਕਦੀ ਕੈਦੀਆਂ ਤੋਂ ਝੂਠ ਨਾ ਬੋਲੇ ਆਦਿ ਕੈਦੀ ਆ ਜੇ ਸੱਚ ਪੁੱਛਣਾ ਹੈ ਕੱਲ ਲੋਟ ਕਰ ਵਾਲਦਾ ਆਇਓ ਮਾਲ ਕਹਦੇ ਮੇਰੇ ਘਰ ਆਈ ਸ਼ਾ ਮੀਆਂ ਆਂਦਾ ਸਾਮਾਨ ਆਈ ਕੋਲਾ ਵਿੱਚ ਸ਼ਾਦੀਆਂ ਦਾ ਉਹ ਸੱਠ ਬੁਰਕਾ ਯਾ ਹੁਸੈਨ ਕਿਤੇ ਕਿਤੇ ਵੇਖਾਂ ਬਈ ਗੇਟ ਤੋਂ ਹੀ ਖਲੋ ਤੇ ਨੌਕਰਾਂ ਨੌਕਰਾਂ ਦੀਏ ਸੱਠ ਬੁਰਕਾ ਸਮੁੰਦਰੀ ਪਾਕ ਦਾ ਕਹਿ ਦੀ
ते नहीं हाल समझया बेचियां दा मैं कई वारी धुलवाई है वो नहीं लऊ मखतो नहीं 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 जरा संजी मोहरम मुकानी बन के आया अगा तो वधी है बीबी फिजा दलील पई है आदि कह दे बीबी कि छू बयान दे बीबी फिजा दी मलका जरा वस्ती है मेरा वतन मदीना आदि मदीना पाउ वड़ा है महला कह रही है चौधरी अली निवास को मैं कच्चे शाम दे जवार है अखी नाल वेख आया है इज्जतदारा बीबी आदि महला बनवा शैम रोजे दी शाम मेरे वेड़े आ ढल दिए है पुआने आले आ हिंदा तू कुर्सी छोट गई है आदि तेरे सामने की मैं बनवा तो उठो दिए जिठो दे मेरे पीर मिट्टी ते बह गई है आदि जे उतू दिए मेरे पीर हुसैन जानी है फिजा दिया मलका जिमें मैं जानी अज पंजी मुहर्रम नो व्या कदी सहमत न देवा हचो जड़ा अली दी धी तमातमी बैठे दुवे हचो गली तक सारे सारे हचो अज सर ते रखो सर दा मातम या चेहरे दा जेनू अली दी धी दा जख्मी सर याद होवे मैं आप ही कर छोड़े है इज्जतदार आदि कह देन बीबी दरबार दा माहौल खराब है अगला सवाल मैं तेरे कान च पूछना है तो हौले जवाब देना है आदि कह देन बीबी तारफीना ज़ैना बेट अली फिजा दिया उच्चा न बोल मेरी कांड पीछे ज़ैनब आयो आयो ये लाए ना भर जा या ना ले न गाल सार न मातम आलिया सैन तू अठारह पीरावा दी भैन है पीरावा दे बात के बनिया आलिया दिया के डसा वाला नाल मूल रोक बह गया नेजियां दे नाल चादरां भी लह गया سمین محترم ذاکر البیت نالین عباس بخاری اور جامع ذاکر